ਰੀਅਲ ਸਟੇਟ ਦੀਆਂ ਜਿਹੜੀਆਂ ਕੀਮਤਾਂ ਨੇ ਉਹ ਕਿਵੇਂ ਇੰਪੈਕਟ ਕਰ ਰਹੀਆਂ ਨੇ ਬਾਕੀ ਦੇ ਅਰਥਚਾਰੇ ਨੂੰ, ਉਸ ਦੀ ਗੱਲਬਾਤ ਹੋਵੇਗੀ। ਹੁਣ ਵੀ ਮੌਰਗੇਜ ਲੈਣ ਵੇਲੇ ਸਟ੍ਰੈਸ ਟੈਸਟ ਉਸੇ ਤਰ੍ਹਾਂ ਹੀ ਆ ਜਾਂ ਕਿ ਇਹਦੇ 'ਚ ਕੋਈ ਵੇਰੀਏਸ਼ਨ ਆਈ ਆ ਜਾਂ ਇਹਦੇ 'ਚ ਕੋਈ ਤਬਦੀਲੀ ਆਈ? Now, ਜਦੋਂ ਉਦੋਂ ਕਿਸੇ ਨੇ ਲਏ ਸੀਗੇ ਉਹਨੇ ਵੀ ਸੋਚ ਕੇ ਲਏ ਸਾਡੇ ਕੋਲੋਂ ਦੇ ਹੋ ਜਾਣਾ, ਸਪੈਸ਼ਲੀ ਜੇ ਪ੍ਰਾਇਮਰੀ ਰੈਜ਼ੀਡੈਂਸ ਆ, ਜੇ 30 year amortization ਜਾਂ 25 ਸਾਲਾਂ ਦੀ ਆ। ਸਮਟਾਈਮਸ ਉਹ ਜਿਹੜਾ ਭਾਰ ਹੁੰਦਾ ਮੁੰਡਿਆਂ ਤੇ ਉਹ ਲੈ ਜਾਂਦਾ once you're in। ਜਦੋਂ ਘਰ ਲੈ ਲਿਆ ਚਲੋ ਪੇਮੈਂਟ ਤਾਂ ਦੇਈ ਜਾਂਦੇ ਆ। ਜਿਹੜੇ ਹਿਸਾਬ ਦੇ ਨਾਲ ਇਹ ਜਿਹੜੇ ਤੁਹਾਡੇ ਸਪੈਸ਼ਲਿਸਟ ਜੋ ਵੀ ਆਏ ਹੋਏ ਆ ਇਹ ਦੱਸ ਰਹੇ ਆ, ਮੈਨੂੰ ਉਸ ਹਿਸਾਬ ਦੇ ਨਾਲ ਗੱਲ ਜੱਚਦੀ ਨਹੀਂ। ਬਾਕੀ ਜਿਹੜੀਆਂ ਪ੍ਰਾਈਸਾਂ ਇਹ ਕਹਿੰਦੇ ਆ ਵੀ ਥੱਲੇ ਜਾ ਹੀ ਨਹੀਂ ਸਕਦੀਆਂ। ਇਹਦੀਆਂ ਜਿਹੜੀਆਂ ਇੱਕ ਇਕੱਲੇ ਤੇਲ ਦੀ ਪ੍ਰਾਈਸ ਥੱਲੇ ਹੁੰਦੀ ਆ, ਜਿਹੜੀ ਮੂਲੀ ਦੀ ਪ੍ਰਾਈਸ ਚੜ੍ਹ ਗਈ, ਜਿਹੜੀ ਤੁਹਾਡੇ ਗੰਢੇ ਦੀ ਪ੍ਰਾਈਸ ਚੜ੍ਹ ਗਈ, ਜਿਹੜੀ ਹਾਲਾਂ ਦੀ ਚੜ੍ਹ ਗਈ, ਰੈਸਟੋਰੈਂਟਾਂ ਦੀ ਚੜ੍ਹ ਗਈ, ਉਹ ਤਾਂ ਕਦੇ ਮੁੜ ਕੇ ਥੱਲੇ ਜਾਂਦੀ ਨਹੀਂ। ਇਹ ਇਕਨੋਮਿਕਸ ਵਰਕ ਨਹੀਂ ਕਰਦੀ। ਬਾਕੀ ਤੁਸੀਂ ਸੁਰਿੰਦਰਪਾਲ ਸਿੰਘ ਨੂੰ ਲੈ ਕੇ ਆਉਂਦੇ ਆ, ਉਹ ਸਾਨੂੰ ਦੱਸਦੇ ਆ ਵੀ ਨਹੀਂ ਜੀ ਮੁੜ ਕੇ ਹਜੇ ਨਹੀਂ ਆਉਣੀ ਪ੍ਰਾਈਸ, ਅਜੇ ਨਹੀਂ ਆ ਸਕਦੀ, ਅਜੇ ਲੱਗ ਜਾਣੇ 2 ਸਾਲ। ਓਵਰਨਾਈਟ ਇਨਫਲੇਸ਼ਨ ਕਿੱਦਾਂ ਓਵਰ ਹੋ ਜੂਗੀ? ਇਹ ਜਿਹੜਾ ਰੀਅਲ ਏਸਟੇਟ ਦਾ ਸੈਕਟਰ ਆ ਨਾ, ਇਹ ਜਿੰਨੇ ਵੀ ਰੀਅਲ ਏਸਟੇਟ ਵਾਲੇ ਜਾਂ ਜਿਹੜੇ ਸਟੇਕ ਹੋਲਡਰ ਬੰਦੇ ਆ, ਇਹ ਲੋਕਾਂ ਨੂੰ ਉਕਸਾਉਂਦੇ ਆ, ਹਮੇਸ਼ਾ ਉਕਸਾਉਂਦੇ ਆ ਵੀ ਨਹੀਂ ਜੀ ਏਦਾਂ ਨਹੀਂ। ਉਹ ਭੋਲੇ ਲੋਕ ਆ, ਦੋਸ਼ ਕੇ ਉੱਧਰ ਨੂੰ ਹੋ ਜਾਂਦੇ ਆ। ਮਾਰਕੀਟ ਪਤਾ ਸਾਨੂੰ, ਪਰ ਮਾਰਕੀਟ ਅਜੇ ਥੱਲੇ ਨਹੀਂ ਹੋਈ। ਜੇ ਆਪਾਂ ਕਹਿ ਦਈਏ ਵੀ ਪ੍ਰਾਈਸਾਂ ਥੱਲੇ ਹੋਈਆਂ, ਪ੍ਰਾਈਸ ਉਹ ਥੱਲੇ ਹੋਈ ਆ ਜਿਹੜੀ ਇਹਨਾਂ ਨੇ ਓਵਰਨਾਈਟ ਵਧਾਈ ਸੀ। ਇਸ ਹਾਲਤ ਵਿੱਚ ਆਪਾਂ ਕਿੰਨੀ ਕੁ ਦੇਰ ਰਹਾਂਗੇ? ਤੁਸੀਂ ਪਹਿਲਾਂ ਵੀ ਇਹੋ ਜਿਹੇ ਰਿਸੈਸ਼ਨ ਵੇਖੇ। ਤੁਸੀਂ ਸ਼ਾਮਿਲ ਹੋ ਦ ਹਰਜਿੰਦਰ ਥਿੰਦ ਸ਼ੋਅ ਵਿੱਚ। ਰੀਸੈਂਟਲੀ ਪਿਛਲੇ 5-6 ਮਹੀਨਿਆਂ ਤੋਂ ਜਿਹੜਾ ਕੈਨੇਡਾ ਦੀ ਆਰਥਿਕਤਾ ਦਾ ਪਹੀਆ ਜਿਹੜਾ ਉਹ ਸਲੋ ਹੋ ਗਿਆ ਹੈ ਔਰ ਉਸ ਦੇ ਵਿੱਚ ਇੰਟਰਸਟ ਰੇਟ ਮੇਜਰ ਰੋਲ ਅਦਾ ਕਰ ਰਹੇ ਨੇ। ਲੇਕਿਨ ਇਹ ਕੋਈ ਐਸੀ ਗੱਲ ਨਹੀਂ ਜਿਹੜੀ ਕਿ ਕੈਨੇਡੀਅਨ ਲੋਕਾਂ ਨੇ ਪਹਿਲਾਂ ਨਹੀਂ ਵੇਖੀ। ਯੂਨਾਈਟਿਡ ਸਟੇਟਸ ਅਤੇ ਹੋਰ ਬਾਕੀ ਦੇ ਮੁਲਕਾਂ ਦੇ ਵਿੱਚ ਵੀ ਇਸ ਕਿਸਮ ਦਾ ਮਾਹੌਲ ਪੈਦਾ ਹੋ ਗਿਆ ਹੈ। ਬਟ ਰੀਅਲ ਸਟੇਟ ਦੀਆਂ ਜਿਹੜੀਆਂ ਕੀਮਤਾਂ ਨੇ ਉਹ ਕਿਵੇਂ ਇੰਪੈਕਟ ਕਰ ਰਹੀਆਂ ਨੇ ਬਾਕੀ ਦੇ ਅਰਥਚਾਰੇ ਨੂੰ, ਉਸ ਦੀ ਗੱਲਬਾਤ ਹੋਵੇਗੀ। ਔਰ ਉਸ ਦੇ ਨਾਲ ਹੋਰ ਬਹੁਤ ਸਾਰੇ ਐਂਗਲਸ ਨੇ ਜਿਹੜੇ ਅੱਜ ਗੋਪਾਲ ਸਹੋਤਾ ਜੀ ਟੱਚ ਕਰਨਗੇ। ਇਕੋਨਮਿਸਟ ਦੇ ਤੌਰ 'ਤੇ ਉਹ ਆਰਥਿਕਤਾ ਨੂੰ ਕਿਵੇਂ ਦੇਖਦੇ ਨੇ। ਅਰਥ ਸ਼ਾਸਤਰ ਆ ਜਿਹੜਾ ਇੱਕ ਆਪਣੇ ਆਪ 'ਚ ਵਿਗਿਆਨ ਹੈ। ਇਸ ਵਿਗਿਆਨ ਦੇ ਵਿੱਚ ਕਈ ਅੜਾਉਣੀਆਂ ਨੇ, ਉਹਨਾਂ ਨੂੰ ਸਮਝਣ ਨਾਲ ਹੀ ਤੁਹਾਨੂੰ ਪਤਾ ਲੱਗਦਾ। ਇੱਕ ਸਧਾਰਨ ਵਿਅਕਤੀ ਲਈ ਜਿਹੜੀ ਇਨਫੋਰਮੇਸ਼ਨ ਆ ਸਾਦੇ ਸ਼ਬਦਾਂ ਦੇ ਵਿੱਚ, ਉਹ ਅੱਜ ਇਹਨਾਂ ਤੋਂ ਅਸੀਂ ਲੈਣ ਦਾ ਯਤਨ ਕਰਾਂਗੇ। ਗੋਪਾਲ ਸਹੋਤਾ ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਵੈਲਕਮ। ਥੈਂਕ ਯੂ ਭਾਜੀ, ਥੈਂਕ ਯੂ। ਸੋ ਇਨਫਲੇਸ਼ਨ ਜਿਹੜੀ ਆ ਉਸ ਨੇ ਹੁਣ ਅਜੀਬੋ ਗਰੀਬ ਰੰਗ ਵਟਾਉਣੇ ਸ਼ੁਰੂ ਕਰ ਦਿੱਤੇ। ਸਰਕਾਰ ਨੇ ਇਨਫਲੇਸ਼ਨ ਨੂੰ ਕਾਬੂ ਕਰਨ 2% ਰੱਖਣ ਲਈ ਇੰਟਰਸਟ ਰੇਟ ਵਧਾ ਦਿੱਤੇ। ਉਸ ਦੇ ਨਾਲ ਰੀਅਲ ਸਟੇਟ ਮਾਰਕੀਟ ਇੰਪੈਕਟ ਹੋ ਗਿਆ ਔਰ ਨਤੀਜੇ ਦੇ ਤੌਰ 'ਤੇ ਇਹ ਸਾਈਕਲ ਆ ਜਿਹੜਾ ਵਿਸ਼ੀਅਸ ਸਾਈਕਲ ਬਣਦਾ ਜਾ ਰਿਹਾ ਹੈ। ਪਹਿਲਾਂ ਵੀ ਇਹੋ ਜਿਹੇ ਸਾਈਕਲ ਤੁਸੀਂ ਵੇਖੇ ਨੇ, ਪਰ ਐਤਕੀ ਦੇ ਇਸ ਰਿਸੈਸ਼ਨ ਜਾਂ ਡਾਊਨ ਟਰਨ ਜਾਂ ਜਿਹੜੀ ਐਡਜਸਟਮੈਂਟ ਹੋ ਰਹੀ ਆ, ਇਹਨੂੰ ਕਿਵੇਂ ਵੇਖਦੇ ਹੋ ਤੁਸੀਂ? ਤੁਸੀਂ ਇੱਕ ਲਫ਼ਜ਼ ਕਿਹਾ ਵਿਸ਼ੀਅਸ ਸਾਈਕਲ। ਇਹ ਗੱਲ ਬਹੁਤ ਸਮਝਣ ਵਾਲੀ ਆ। ਇਨਫਲੇਸ਼ਨ ਬਣ ਸਕਦਾ ਵਿਸ਼ੀਅਸ ਸਾਈਕਲ। ਇਹ ਤਦੇ ਹੀ Bank of Canada is very aggressive in tackling inflation. It's a leakage in the economy. ਹੁਣ Bank of Canada ਨੂੰ ਥੋੜ੍ਹਾ ਜਿਹਾ ਕੇਅਰਫੁਲ ਹੋਣਾ ਪੈਣਾ, ਬਿਕਾਜ਼ ਜਦੋਂ ਇਨਫਲੇਸ਼ਨ ਚੜ੍ਹੀ ਜਾਂਦਾ, ਪ੍ਰਾਈਸਾਂ ਮਹਿੰਗਾਈ ਹੋਈ ਜਾਂਦੀ of goods and services and fuel and energy, ਇਹ ਸਭ ਕੁਛ ਵਧੀ ਜਾਂਦਾ। ਉੱਧਰੋਂ ਜਿਹੜੇ employees ਜਿਹੜੇ ਕੰਮ ਕਰਦੇ ਆ ਉਹਨਾਂ ਲਈ ਔਖਾ ਹੋ ਜਾਂਦਾ to afford this. ਸੋ ਉਹ ਚਾਹੁੰਦੇ ਆਪਣੇ employer ਕੋਲੋਂ wages ਵਧਾਉਣੇ ਵਾਸਤੇ। ਜਦੋਂ employer wage ਵਧਾਉਂਦਾ, ਉਹਨੇ ਵੀ ਕਿਤੇੋਂ ਲੈਣੇ ਆ, ਸੋ ਉਹ ਜਿਹੜੀਆਂ ਚੀਜ਼ਾਂ ਵੇਚਦੇ ਆ ਉਹਨਾਂ ਦੀ ਜ਼ਿਆਦਾ ਪ੍ਰਾਈਸ ਕਰ ਦਿੰਦੇ ਆ। ਬੈਂਕ ਆਫ ਕੈਨੇਡਾ ਟਰਾਈ ਟੂ ਪ੍ਰੀਵੈਂਟ ਕਰਦੀ ਆ ਵੀ ਇਹ ਸਾਈਕਲ ਨਾ ਸ਼ੁਰੂ ਹੋ ਜਾਵੇ। ਜਦੋਂ ਇਹ ਹੋ ਜਾਂਦਾ, ਇਵੈਂਚੁਅਲੀ ਹਾਈਪਰ ਇਨਫਲੇਸ਼ਨ ਦੇ ਵਿੱਚ ਚੱਲ ਜਾਂਦਾ। ਇੱਥੇ ਕੈਨੇਡਾ ਦੇ ਵਿੱਚ ਹਾਈਪਰ ਇਨਫਲੇਸ਼ਨ ਤੋਂ ਤਾਂ ਕਾਫੀ ਦੂਰ ਆ ਕੰਮ, ਪਰ ਅੱਜ ਤੱਕ ਇਨਫਲੇਸ਼ਨ ਦੀ ਸਮਝਣ ਦੀ ਕੋਸ਼ਿਸ਼ ਇਹ ਆ ਬੇਸਿਕ, ਇੰਨੀ ਮਹਿੰਗਾਈ ਨਹੀਂ ਹੋਣੀ ਚਾਹੀਦੀ। ਔਖਾ ਖਤਰਾ ਟਾਈਮ ਆਉਂਦਾ, ਆਮ ਬੰਦੇ ਕੋਲੋਂ ਅਫੋਰਡ ਨਹੀਂ ਹੁੰਦੀਆਂ ਚੀਜ਼ਾਂ ਜੀ। ਸੋ ਕੰਮ ਕਰਦੇ ਆ ਤਾਂ ਬੇਸਿਕ ਸ਼ੈਲਟਰ ਨੀਡਸ ਨਹੀਂ, ਘਰ ਰਹਿਣੇ ਵਾਸਤੇ ਰੈਂਟ ਹਾਈ ਹੋ ਗਏ ਹੋ ਆ, ਘਰ ਲੈਣੇ ਵਾਸਤੇ ਹਾਈ ਹੋ ਗਏ ਹੋ ਆ, ਤਾਂ ਲੈਂਡਲੋਰਡਸ ਦੇ ਖਰਚੇ 10% ਇਨਕਰੀਸ ਹੋ ਗਏ। ਉੱਧਰੋਂ ਗਵਰਨਮੈਂਟ ਨੇ 2%
increase limit ਕੀਤਾ ਆ rent ਤੇ, which rents are already quite high. 8% ਉਹਨੂੰ absorb ਕਰਨਾ ਪੈਣਾ. So the landlords are having to absorb 7 to 8%. It's very difficult. So the economy's in a state of flux. It's all over the place. So inflation ਦੀਆਂ ਗੱਲਾਂ ਕਾਫੀ ਹੋ ਸਕਦੀਆਂ 2-3 ਘੰਟੇ ਆਪਸ ਵਿੱਚ ਹੀ ਚਾਹ ਪੀਂਦੇ ਆਂਦੀਆਂ. Anytime anybody can reach out. But currently, ਤੁਸੀਂ ਪੁੱਛਿਆ as state of the market ਹਾਲ ਚਾਲ ਕੀ ਆ? So empirically, matlab, number-wise, what we have is that the rates are determining what's happening in the real estate market, the interest rates. That's a tool, Bank of Canada, they can control the inflation. But because they're controlling the inflation, it's having a drastic effect on the real estate market. That's a side effect. Yes. And it's a primary thing in the real estate market. So the Bank of Canada rate right now is 3.25%, and the prime rate is 5.45%. ਹੁਣ ਤੁਸੀਂ ਮੈਨੂੰ ਪਹਿਲਾਂ ਪੁੱਛਿਆ ਸੀਗਾ stress test ਬਾਰੇ, ਉਹਦੀ ਵੀ ਗੱਲ ਇੱਕ ਕਰ ਸਕਦੇ ਹੋ? ਉਹ ਫਰਕ ਪਿਆ ਹੁਣ ਕੋਈ? Yes. So ਜਦੋਂ ਪਹਿਲੀ ਵਾਰੀ the government ਨੇ announce ਕੀਤਾ ਸੀਗਾ stress test, me and my colleagues in the mortgage industry didn't like it. But for the economy, it turned out to be a good thing. Je ਉਸ time ਦੇ ਵਿੱਚ ਕਈਆਂ ਨੇ mortgage ਲੈ ਲੈਂਦੇ that couldn't afford it at these prices. This variable rate is almost where that stress test is. They would have been in trouble. So it was a good policy, but it wasn't good for some industries, right? So because they weren't making as much money, but for the general economy. So ਹੁਣ ਵੀ mortgage ਲੈਣ ਵੇਲੇ stress test ਉਸੇ ਤਰ੍ਹਾਂ ਹੀ ਆ ਜਾਂ ਕਿ ਇਹਦੇ 'ਚ ਕੋਈ variation ਆਈ ਆ ਜਾਂ ਇਹਦੇ 'ਚ ਕੋਈ ਤਬਦੀਲੀ ਆਈ ਆ? Well, the stress test right now, the government says it's 5.25% or the customer rate plus 2%. So the customer rate, the variable rate layua, and it's at 5.1 or excuse me, at 5, it's plus 2. So the stress test is at about 7%, roughly. So 5 to 7%. Yes. Well, no, the higher of. So it'll be at 7. ਅੱਛਾ ਗੋਪਾਲ, ਇੱਕ ਗੱਲ ਹੋਰ ਇੰਟਰਸਟਿੰਗ ਜਿਹੜੀ ਇਹ ਆ ਕਿ ਪਹਿਲ ਜਦੋਂ ਇਨਫਲੇਸ਼ਨ ਵਧੀ, ਮਹਿੰਗਾਈ ਵਧੀ, ਇਨਫਲੇਸ਼ਨ ਵਧੀ, ਹਾਂਜੀ, ਤਾਂ ਕੈਨੇਡੀਅਨ ਗਵਰਨਮੈਂਟ ਨੇ ਕਿਹਾ ਕਿ ਇਸ ਨੂੰ ਕੰਟਰੋਲ ਕਰਨ ਲਈ ਅਸੀਂ ਇੰਟਰਸਟ ਰੇਟ ਵਧਾ ਰਹੇ ਹਾਂ. ਹਾਂਜੀ, ਇੰਟਰਸਟ ਰੇਟ ਵੀ ਵਧ ਰਹੇ ਸਨ, ਇਨਫਲੇਸ਼ਨ ਨੂੰ ਕਾਬੂ ਕਰਨ ਲਈ ਕਾਰਵਾਈ ਸ਼ੁਰੂ ਹੋ ਗਈ ਸੀ, ਪਰ ਬੇਰੁਜ਼ਗਾਰੀ ਫੈਕਟਰ ਨਹੀਂ ਸੀ ਬਣਿਆ, ਸਗੋਂ ਬੰਦਾ ਨਹੀਂ ਸੀ ਲੱਭਦਾ ਕੰਮ ਕਰਨ ਨੂੰ ਪਹਿਲੇ ਮਹੀਨਿਆਂ ਦੇ ਵਿੱਚ ਜਦੋਂ ਇੰਟਰਸਟ ਰੇਟ ਵਧਣੇ ਸ਼ੁਰੂ ਹੋਏ ਆ. ਹਾਂਜੀ, ਉਦੋਂ ਇੰਪਲੋਈਜ਼ ਮਿਲਦੇ ਨਹੀਂ ਸੀ. ਹੁਣ ਕੀ ਹੋਇਆ, ਇੰਟਰਸਟ ਰੇਟ ਹੋਰ ਵੱਧ ਗਏ, ਇਨਫਲੇਸ਼ਨ ਉੱਥੇ ਹੀ ਖੜੀ ਹੈ, ਬਹੁਤੀ ਕਾਬੂ ਨਹੀਂ ਹੋਈ, 2% ਦੇ ਨੇੜੇ ਤੇੜੇ ਵੀ ਹੈ ਨਹੀਂ ਗੀ, ਪਰ ਨਾਲ ਦੀ ਨਾਲ ਲੋਕ ਨੌਕਰੀਆਂ ਵੀ ਲੂਜ਼ ਕਰਨ ਲੱਗ ਪਏ, ਜਿਹੜੀਆਂ ਲੋਕਾਂ ਦੀ ਲੇ ਆਫ ਹੋਣ ਲੱਗ ਪਈਆਂ ਔਰ ਬੇਰੁਜ਼ਗਾਰੀ ਦਾ ਦਰ ਵੱਧ ਗਿਆ. ਇਹ ਕੰਬੀਨੇਸ਼ਨ ਕਿਵੇਂ ਆ? ਬੇਰੁਜ਼ਗਾਰੀ ਦਾ ਦਰ ਵੱਧ ਗਿਆ, ਇੰਟਰਸਟ ਰੇਟ ਵੱਧ ਗਿਆ, ਇਨਫਲੇਸ਼ਨ ਕਾਬੂ ਨਹੀਂ ਹੋਈ. ਬਿਲਕੁਲ. Labor market ਕਾਫੀ tight ਆ. 3 ਮਹੀਨੇ ਹੋ ਗਏ. The employment rates are not beneficial for Canada. Now, back to the inflation part. Kala interest rate is trying to control the inflation. Magyai ho yandiya. But one item I didn't mention, the quantitative easing, where the Bank of Canada was buying bonds in the secondary markets. Now that's key because now they're doing the opposite. They're doing quantitative tightening. So there's 2 tools they're using right now to control this inflation. So back to your question, about unemployment. Well, it's expensive for business owners and companies to keep employees on. We're seeing customer service decline because of that. And these are secondary and tertiary aspects of this inflation. Inflation is damaging to the economy and the end service to the consumer. ਇਸ ਹਾਲਤ ਦੇ ਵਿੱਚ ਆਪਾਂ ਕਿੰਨੀ ਕੁ ਦੇਰ ਰਹਾਂਗੇ? ਤੁਸੀਂ ਪਹਿਲਾਂ ਵੀ ਇਹੋ ਜਿਹੇ ਰਿਸੈਸ਼ਨ ਵੇਖੇ ਆ? ਦੇਖੋ, ਜੋ ਉੱਤੇ ਜਾਂਦਾ ਥੱਲੇ ਡਿੱਗਦਾ. So it's a cycle.
Peaks and valleys. Peaks and valleys are going to happen. ਕਾਫੀ ਲੋਕ ਕਹਿੰਦੇ ਸਾਰਾ sky is falling, ਸਾਰਾ ਹਾਏ ਮਰ ਗਏ, ਤੁਸੀਂ ਵੀ ਮਰ ਜਾਣਾ, ਸਾਰਿਆਂ ਨੇ ਮਰ ਜਾਣਾ, ਇੱਦਾਂ ਦੀਆਂ ਸੋਚਾਂ ਤੇ ਦਿਮਾਗ 'ਚੋਂ ਕੱਢਣੀਆਂ ਚਾਹੀਦੀਆਂ। ਇੱਦਾਂ ਦਾ ਨਹੀਂ। ਸਾਡੇ economy, we have skilled trades, we have skilled labor, we have a lot of potential in Canada, especially in BC. We have immigration. It's a desirable place to live. These communities are set properly with proper planning. Sab kuch hai ithe. So it's going to go down. The valley's going to be there, but ek cheez keh sakte hain, it has stabilized. It has stabilized. Hor thalle bahta jana. My opinion, it's not going to go down any further. So ਫਿਰ peak ਕਦੋਂ ਸ਼ੁਰੂ ਹੋਣੀ ਆ? It's going to be, the interest rates I think are going to flatline next year. Bank of Canada ne do hor meeting ਇਸ ਸਾਲ ਕਰਨੀਆਂ। ਇੱਥੇ 0.5 to 0.75 increase rate ਦਾ ਜ਼ਰੂਰ ਹੋਗਾ। ਉਹ ਤੋਂ ਬਾਅਦ it should stabilize next year. And once it's stabilized, now let's talk about, well, you can ask the question, but I think go ahead. About the real estate market. Okay, so currently, ajkal, we had an increase in listings coming online, but that's stalled. It stalled. So that decreases the activity out there. The challenge is there's a whole bunch of buyers. We have a list of tons of buyers that qualify at the stress test level at 7%, but they can't find the right product. ਉਹਨਾਂ ਨੂੰ ਘਰ ਨਹੀਂ ਲੱਭਦਾ ਉਹਨਾਂ ਦੇ ਪਸੰਦ। So until that supply comes online, and the sellers aren't in a hurry to sell. ਪਰ ਯਾਰ ਇੱਕ ਗੱਲ ਮੇਰੇ ਸਮਝ ਨਹੀਂ ਆਉਂਦੀ ਵੀ ਹੁਣ 4-5 ਮਹੀਨੇ ਪਹਿਲਾਂ ਲੋਕ ਝੋਲੇ ਭਰੀ ਫਿਰਦੇ ਸੀ ਡਾਲਰਾਂ ਦੇ ਇੱਥੇ ਘਰ ਖਰੀਦਣ ਨੂੰ। ਹੁਣ 4-5 ਮਹੀਨਿਆਂ 'ਚ ਕੀ ਘੋੜੇ ਵਾਲਾ ਫਿਰ ਗਿਆ ਕਿ ਉਹ ਕਹਿੰਦੇ ਕਿ ਹੁਣ ਤਾਂ ਜੀ ਰਿਸੈਸ਼ਨ ਆ ਗਿਆ, ਘਰ ਦੀ ਜਿਹੜੀ ਕੀਮਤ ਵੀ ਡਾਊਨ ਹੋ ਗਈ, ਸੇਲਸ ਵੀ ਡਾਊਨ ਹੋ ਗਈਆਂ, ਪਰ ਪੈਸੇ ਤਾਂ ਲੋਕਾਂ ਕੋਲ ਹੈਗੇ ਆ। ਰਿਕਵਰੀ ਕਦੋਂ ਹੋਣੀ ਆ? ਦੇਖੋ ਜੀ, ਦੋ ਟਾਈਪਸ ਆਫ ਬਾਇਰਸ ਆ। ਇੱਕ ਤਾਂ ਐਂਡ ਯੂਜ਼ਰ ਆ, ਇੱਕ ਇਨਵੈਸਟਰ ਆ। ਜਦੋਂ ਰੇਟਸ ਇਸ ਤਰ੍ਹਾਂ ਉੱਤੇ ਹੋ ਜਾਂਦੀਆਂ, ਇਨਵੈਸਟਰਸ ਸਿਟ ਔਨ ਦ ਸਾਈਡ ਲਾਈਨਸ, ਉਹ ਬਹਿ ਜਾਂਦੇ ਆ। ਦੇ ਆਰ ਵਾਚਿੰਗ। ਐਂਡ ਯੂਜ਼ਰ ਆ ਜਾਂਦੇ ਆ। ਐਂਡ ਯੂਜ਼ਰਸ ਵਿਲ ਸਟਿਲ ਬਾਈ, ਦੇ ਆਰ ਸਟਿਲ ਬਾਇੰਗ। ਜੇ ਤੁਹਾਨੂੰ ਪ੍ਰਾਇਮਰੀ ਰੈਜ਼ੀਡੈਂਸ ਚਾਹੀਦਾ, ਯੂ ਨੀਡ ਅ ਰੂਫ ਓਵਰ ਯਰ ਹੈਡ, ਛੱਤ ਚਾਹੀਦੀ ਆ, ਵਾਈ ਨਾਟ ਬਾਈ? You can afford it. You can afford the payments. You have a stable income. You should buy. So investors ਨਹੀਂ ਰਹੇ ਜਾਂ ਚੁੱਪ ਕਰ ਗਏ ਆ, ਜਿਹੜੇ ਗੈਂਬਲਰ ਸੀ, ਜਿਹੜੇ ਕਹਿੰਦੇ ਸਸਤਾ ਲੈ ਕੇ ਮਹਿੰਗਾ ਵੇਚਾਂਗੇ, ਉਹ ਘਟ ਗਿਆ। Speculator ਕਹਿ ਲੈਂਦੇ ਆ ਗੈਂਬਲਰ ਨਾਲੋਂ। ਇਹਨਾਂ ਸਪੈਕੂਲੇਟਰਸ ਦੀ ਕੋਲੇ ਇੰਨੀ ਪਾਵਰ ਹੈ? There's a lot of money out there. Lots of money. ਕਿੰਨੇ ਸਾਰੇ ਸਾਡੇ ਆਫਿਸ ਦੇ ਵਿੱਚ ਆਉਂਦੇ ਆ, they are looking to invest in properties, and they're all sitting on the sidelines. ਸਭ ਕਹਿੰਦੇ ਆ ਡੀਲ ਲੱਭ ਦੋ, ਡੀਲ ਲੱਭ ਦੋ, ਡੀਲ ਲੱਭਦੇ ਨਹੀਂ ਆ, they don't fall out of the sky. ਪੈਸੇ ਹੈਗੇ ਉਹਨਾਂ ਕੋਲ, ਪੈਸੇ ਹੈਗੇ ਆ। ਪੈਸੇ ਤਾਂ ਉੱਥੇ ਹਲੇ ਹੈਗੇ ਹੀ ਆ ਨਾ, ਉਸੇ ਤਰ੍ਹਾਂ ਹੀ ਉਸੇ ਤਰ੍ਹਾਂ ਹੈਗੇ ਆ, ਉਸੇ ਤਰ੍ਹਾਂ ਹੈਗੇ ਆ, ਹੋਰ ਵੀ ਆਈ ਜਾਂਦੇ ਆ। ਸੋ ਕੰਡੀਸ਼ਨਸ ਚੇਂਜ ਹੋਣ ਦੀ ਦੇਰ ਆ ਤੇ ਫਿਰ ਤੁਸੀਂ ਸਮਝਦੇ ਹੋ ਕਿ ਕੁਇਕ ਰਿਕਵਰੀ ਹੋ ਸਕੇਗੀ। ਭਾਜੀ ਵੀਰ ਜੀ, ਗੱਲ ਇੱਦਾਂ ਆ, ਇੱਕ ਹੋਰ ਸਿਨੈਰੀਓ ਸਮਝਣਾ ਪੈਣਾ। The activity increases in the annual cycle in the spring market. Typically, ਜਦੋਂ spring ਆਉਂਦਾ, February, March, April, ਉਦੋਂ ਫਿਰ ਸੇਲਸ ਤੇਜ਼ ਹੋ ਜਾਂਦੀਆਂ। Activity increases. So as spring, my projection, I think it's going to be fairly good. It's a balanced market. ਸਾਰੇ ਜਾਣੇ ਅਜੇ ਮੈਂ ਮੋੜ ਕਹੀ ਜਾਂਦਾ, ਨੈਗੇਟਿਵ ਨਾ ਬਣੋ। ਆ ਜੋ ਹੋਇਆ ਪਿਛਲੇ 2-3 ਸਾਲਾਂ ਦੇ ਵਿੱਚ, ਲਿਸਟਿੰਗ ਆਉਂਦੀ, ਥਰਸਡੇ ਲਿਸਟ ਕੀਤੀ, ਵੀਕਐਂਡ ਤੇ ਦਿਖਾ ਲਿਆ ਤਾਂ ਮੰਡੇ ਵਿਕ ਗਿਆ, ਇਹ ਨੋਰਮਲ ਨਹੀਂ। ਇਹ ਨਹੀਂ ਨੋਰਮਲ, that's an anomaly. It's not normal. 60 days ਦੇ ਵਿੱਚ property ਵਿਕ ਜਾਏ, ਬਿਲਕੁਲ ਠੀਕ ਆ। Not in 4 days, every property, and it was very difficult for buyers at that time to get into the market. They're competing multiple offers. ਉਹਨਾਂ ਦੀ budget ਹੁੰਦੀ ਸੀ 8 ਲੱਖ, ਘਰ ਮਿਲਣਾ ਸੀਗਾ 9.5 ਲੱਖ ਦਾ। That's uneasing as a realtor. That was very difficult. ਜਿਨ੍ਹਾਂ ਨੇ stretch ਕਰ ਲਿਆ ਆਪਣੇ ਆਪ ਨੂੰ, ਉਹਨਾਂ ਦਾ ਕੀ ਬਣੇਗਾ ਇਸ ਰਿਕਵਰੀ ਪੀਰੀਅਡ ਤੋਂ ਪਹਿਲਾਂ?
ਉਹ ਦੇਖੋ there's checks and balances. ਜਿਨੀ ਉਹਨਾਂ ਨੂੰ ਪੈਸੇ ਦਿੱਤੇ ਆ, they did make sure that you're going to be they'll be able to pay the money. ਇਹ ਤਾਂ ਜ਼ਰੂਰੀ ਹੁੰਦੀ ਆ, ਕੋਈ ਜਣਾ ਨਹੀਂ ਤਾਂ the lenders aren't going to give the money if they don't think that you can't pay. So now ਜਦੋਂ ਉਦੋਂ ਕਿਸੇ ਨੇ ਲਏ ਸੀਗੇ, ਉਹਨੇ ਵੀ ਸੋਚ ਕੇ ਲਏ ਸਾਡੇ ਕੋਲੋਂ ਦੇ ਹੋ ਜਾਣਾ, ਸਪੈਸ਼ਲੀ ਜੇ ਪ੍ਰਾਇਮਰੀ ਰੈਜ਼ੀਡੈਂਸ ਆ, ਜੇ 30-year amortization ਜਾਂ 25 ਸਾਲਾਂ ਦੀ ਆ। ਸਮਟਾਈਮਸ ਉਹ ਜਿਹੜਾ ਭਾਰ ਹੁੰਦਾ ਮੁੰਡਿਆਂ 'ਤੇ, ਉਹ ਲੈ ਜਾਂਦਾ once you're in. ਜਦੋਂ ਘਰ ਲੈ ਲਿਆ, ਚਲੋ ਪੇਮੈਂਟ ਤਾਂ ਦੇਈ ਜਾਂਦੇ ਆ। ਦੀ ਇਕੋਨਮੀ ਕਿੰਨੇ ਸਾਲ ਹੈਗੇ ਆ, it'll be fine just to get in. ਜਦੋਂ ਦੀ ਐਂਗਜ਼ਾਇਟੀ, ਫਿਕਰ, ਬਹੁਤ ਸਟਰੈਸਾਂ ਲੋਕਾਂ 'ਤੇ ਹੁੰਦੀਆਂ ਜਦੋਂ ਨਹੀਂ ਕੁਛ ਹੈਗਾ। That's a big burden. And ਨਾਲੇ ਸਾਡੇ ਜਿਹੜੇ South Asian community, they love their home. They want to own sooner or later. ਪਰ ਜਿਹੜਾ ਇਨਵੈਸਟਰ ਆ, ਜਿਹੜਾ ਬਿਲਡਰ ਆ, ਜਿਹੜਾ ਡਿਵੈਲਪਰ ਆ, ਉਹ ਹੁਣ ਚੁੱਪ ਬੈਠਾ। They're hanging on the sidelines. ਲਈ ਜਾਂਦੇ ਆ, ਜਿਹੜਾ ਉਹਨਾਂ ਨੂੰ ਪਸੰਦ ਆ ਉਹ ਲੈ ਲੈਂਦੇ ਆ। There are deals. So ਜਿੰਨੀ ਦੇਰ ਉਹ ਵਾਪਸ ਉਹ ਮਾਰਕੀਟ 'ਚ ਜੰਪ ਨਹੀਂ ਕਰਦੇ, ਉਨੀ ਦੇਰ ਰਿਕਵਰੀ ਨਹੀਂ ਹੋ ਸਕੇਗੀ। ਨਹੀਂ, ਇਹ ਗੱਲ ਨਹੀਂ। ਨਹੀਂ, ਇਹ ਗੱਲ ਨਹੀਂ। I'm just saying there's two types of buyers, end users and investors. Now, developer on ਦੀ ਗੱਲ ਹੋ ਰਿਹਾ ਇੱਕ। ਹੁਣ ਮੈਂ ਤੁਹਾਨੂੰ ਦੱਸਣਾ ਸੀਗਾ what's going to happen in the market next year. But, let's talk about the investors again. They're sitting on the sidelines until the rates come down a bit, right? So why they don't like high rates. No one likes the high rates, but investors especially. About developers? Yeah, they're looking at their business models. Every developer has a different business model. Some have land banked for 15, 20 years. They can keep building. So they have unako time haga until the rates drop to pick up more land to build on. That's part of their business. It's not about them and their shelter over their head. It's about their business model. Some are, I need to buy something to keep my machine rolling. So they might buy at a higher rate. So ਕਈ ਗੱਲਾਂ ਹੁੰਦੀਆਂ, different business models for different developers. ਜੇ ਤੁਸੀਂ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ ਜਾਂ ਗੱਲਬਾਤ ਕਰਨਾ ਚਾਹੁੰਦੇ ਹੋ ਜਾਂ ਆਪਣੀ ਓਪੀਨੀਅਨ ਐਕਸਪ੍ਰੈਸ ਕਰਨਾ ਚਾਹੁੰਦੇ ਹੋ, ਇਸ ਡਿਸਕਸ਼ਨ 'ਚ ਸ਼ਾਮਲ ਹੋ ਸਕਦੇ ਹੋ। 604 591 9311। ਮਹਿੰਗਾਈ, ਇਹ ਇਨਫਲੇਸ਼ਨ ਤੁਹਾਨੂੰ ਕਿਵੇਂ ਪ੍ਰਭਾਵਿਤ ਕਰ ਰਹੀ ਹੈ? ਹੁਣੇ ਮੈਂ ਦੇਖ ਰਿਹਾ ਕਿ ਸਾਰੇ ਜਿੰਨੇ BC ਦੇ ਬੈਂਕੁਏਟ ਹਾਲਸ ਨੇ, ਉਹਨਾਂ ਨੇ ਇੱਕ ਖਬਰ ਆਈ ਹੈ ਹੁਣੀ ਕਿ ਉਹਨਾਂ ਨੇ ਫੈਸਲਾ ਕੀਤਾ ਹੈ ਕਿ ਉਹ ਆਪਣੇ ਰੇਟ ਵਧਾ ਰਹੇ ਹਨ। ਸਾਰੇ BC ਦੇ ਬੈਂਕੁਏਟ ਹਾਲ ਕੰਸੀਡਰ ਕਰ ਰਹੇ ਨੇ ਕਿ ਅਸੀਂ ਪ੍ਰਾਈਸਿਸ ਵਧਾਉਣੀਆਂ ਨੇ ਕਿਉਂਕਿ ਇਨਫਲੇਸ਼ਨ ਵੱਧ ਗਈ ਹੈ। ਰੈਸਟੋਰੈਂਟਸ ਜੇ 15% ਵਧਾ ਰਹੇ ਨੇ, 10 ਤੋਂ 15%, ਤਾਂ ਉਹ ਕਿਉਂ ਨਾ ਵਧਾਉਣ। ਹਰਪਾਲ ਸਿੰਘ ਸੂਚ ਇਹਨਾਂ ਦੀ ਜਿਹੜੀ BC ਬੈਂਕੁਏਟ ਹਾਲ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਇਹ ਬਿਆਨ ਦਿੱਤੇ ਹਨ। ਸੋ ਦੇਖਦੇ ਹਾਂ ਕਿ ਹੋਰ ਕੀ ਵੱਧਦਾ। ਪਰ ਇਸ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ ਸਾਡੇ ਨਾਲ ਇਕੋਨਮਿਸਟ, ਰੀਅਲਟਰ ਅਤੇ ਕਮਿਊਨਿਟੀ ਐਕਟਿਵਿਸਟ ਗੋਪਾਲ ਸਹੋਤਾ ਜੀ ਬੈਠੇ ਨੇ। ਉਹ ਤੁਹਾਡੇ ਸਵਾਲਾਂ ਦਾ ਜਵਾਬ ਵੀ ਦੇ ਸਕਦੇ ਨੇ। ਉਹਨਾਂ ਦਾ ਖਿਆਲ ਹੈ ਕਿ ਇਹ ਬਹੁਤਾ ਲੰਬਾ ਚਿਰ ਨਹੀਂ ਚੱਲ ਸਕਦਾ। ਹਾਲੇ ਬੇਸ਼ੱਕ ਹੋਰ ਇੰਟਰਸਟ ਰੇਟ ਵਧਣਗੇ, 0.75 ਤੱਕ ਵੱਧ ਸਕਦੇ ਨੇ, ਪਰ ਅਗਲੇ ਸਾਲ, ਅਗਲੀ ਸਪਰਿੰਗ ਦੇ ਵਿੱਚ ਉਹ ਪੇਸ਼ੀਨਗੋਈ ਕਰ ਰਹੇ ਨੇ ਕਿ ਅਗਲੀ ਮੌਸਮ ਬਹਾਰ ਦੇ ਵਿੱਚ ਫਿਰ ਤੋਂ ਜਿਹੜੀ ਆ ਰਿਕਵਰੀ ਹੋਣੀ ਸ਼ੁਰੂ ਹੋ ਜਾਣੀ ਹੈ। ਔਰ ਉਹ ਸਮਝਦੇ ਨੇ ਕਿ ਜਿਹੜਾ ਸਟਰੈਸ ਟੈਸਟ ਸੀ ਉਹ ਵਰਦਾਨ ਸਾਬਤ ਹੋ ਰਿਹਾ ਹੈ। ਜਿਨ੍ਹਾਂ ਲੋਕਾਂ ਨੇ ਉਸ ਦੇ ਮੁਤਾਬਕ ਮੌਰਗੇਜਸ ਲਈਆਂ ਨੇ, ਉਹਨਾਂ ਨੂੰ ਸਮੱਸਿਆ ਨਹੀਂ ਆਉਣ ਵਾਲੀ। ਲੇਕਿਨ ਲੋਕਾਂ ਦੇ ਵਿੱਚ ਨੈਗੇਟਿਵਿਟੀ ਹੈ ਕਾਫੀ। ਅੱਜ ਤੁਸੀਂ ਸਵੇਰੇ ਗੱਲਬਾਤ ਵੀ ਸਾਡੀ ਸੁਣੀ, ਹੁਣ ਵੀ ਤੁਸੀਂ ਸੁਣ ਰਹੇ ਹੋ। ਤੁਸੀਂ ਕੀ ਮਹਿਸੂਸ ਕਰਦੇ ਹੋ ਇਸ ਕਨਵਰਸੇਸ਼ਨ ਦੇ ਵਿੱਚ? 604-591-9311। ਅੱਛਾ ਗੋਪਾਲ, ਕੰਸਟਰਕਸ਼ਨ ਦਾ ਕਿਵੇਂ ਚੱਲ ਰਿਹਾ? ਹੁਣ ਮੈਂ ਦੇਖ ਰਿਹਾ ਕਿ ਕਈ ਜਿਹੜੇ ਬਿਲਡਰ ਨੇ ਉਹ ਇਸ ਗੱਲ ਦੀ ਪਰਵਾਹ ਨਹੀਂ ਕਰ ਰਹੇ। ਕੰਸਟਰਕਸ਼ਨ ਚੱਲੀ ਜਾਂਦੀ ਆ, ਕਰੇਨਾਂ ਖੜੀਆਂ ਨੇ, ਮਾਰੋ ਮਾਰ ਕੰਸਟਰਕਸ਼ਨ ਜਿਹੜੀ ਆ ਉਹ ਸ਼ਾਮ ਤੱਕ ਚੱਲੀ ਜਾ ਰਹੀ ਹੈ। ਜੀ ਭਾਜੀ, ਇਹੀ ਗੱਲ ਕਰਨ ਲੱਗੇ ਸੀ ਕਿ ਜੇ ਲਿਸਟਿੰਗਸ ਨਹੀਂ ਔਨਲਾਈਨ ਚੱਲਦੀਆਂ, ਪ੍ਰੀ-ਸੇਲ ਮਾਰਕੀਟ ਅਜੇ ਵੀ ਇਟਸ ਡੂਇੰਗ ਵੈਲ। ਸਮ ਆਫ ਦ ਡਿਵੈਲਪਰਸ ਉਹ ਥੋੜ੍ਹੇ ਜਿਹੇ ਇਨਸੈਂਟਿਵ ਥੋੜ੍ਹੇ ਦੇਣ ਲੱਗ ਪਏ।
So the pricing, ਜਿਹੜੀ pre-sales ਦੀ ਆ, it's not forward pricing. It's not ਜਿੱਦਾਂ price ਨਹੀਂ ਕਰਦੇ ਕੀ price ਹੋਗੀ 4-6 ਮਹੀਨੇ ਅੱਗੇ. So now the pricing is starting to come in line with what people can afford. ਘਟ ਰਹੀ ਆ. ਹਾਂਜੀ ਘੱਟ ਨਹੀਂ improperly priced. ਆਪਾਂ ਕੁਛ ਕੁ ਕਾਲਰ ਜਿਹੜੇ ਗੱਲਬਾਤ ਕਰਨਾ ਚਾਹੁੰਦੇ ਨੇ ਉਹਨਾਂ ਨਾਲ ਗੱਲਬਾਤ ਕਰ ਲਈਏ. ਸਤਿੰਦਰ ਜੀ ਸਾਡੇ ਪਹਿਲੇ ਕਾਲਰ ਨੇ. ਸਤਿੰਦਰ ਜੀ ਕੀ ਕਹਿਣਾ ਚਾਹੁੰਦੇ ਹਨ? ਸਾਡੇ ਜਿਹੜੇ ਤੁਸੀਂ ਕਾਲ ਕਰਨ ਲਈ ਨੰਬਰ ਇਸਤੇਮਾਲ ਕਰ ਸਕਦੇ ਹੋ 604 591 9311 604591 9311 ਟੈਲੀਫੋਨ ਨੰਬਰ ਹੈ ਅਤੇ ਤੁਸੀਂ ਇਸ 'ਤੇ ਕਾਲ ਕਰ ਸਕਦੇ ਹੋ. ਇੱਕ ਮੈਂ ਸੂਚਨਾ ਦੇ ਦਿਆਂ ਕਿ ਅਖੰਡ ਪਾਠ ਸਾਹਿਬ ਬਾਬਾ ਫਰੀਦ ਸੁਸਾਇਟੀ ਅਤੇ ਫਰੀਦਕੋਟ ਦੇ ਇਲਾਕਾ ਨਿਵਾਸੀਆਂ ਵੱਲੋਂ ਸਮੂਹ ਸਾਧ ਸੰਗਤ ਨੂੰ ਇਹ ਸੂਚਨਾ ਹੈ ਕਿ 16 17 18 ਸਤੰਬਰ ਨੂੰ ਗੁਰਦੁਆਰਾ ਸਾਹਿਬ ਸਿੰਘ ਸਭਾ ਸਰੀ 81 15 132 ਸਟਰੀਟ 'ਤੇ ਇਹ ਮਨਾਇਆ ਜਾਏਗਾ ਅਤੇ 17 ਸਤੰਬਰ ਨੂੰ ਸ਼ਾਮ ਨੂੰ 7 ਵਜੇ ਕਵੀ ਦਰਬਾਰ ਹੋਏਗਾ. ਅਖੰਡ ਪਾਠ ਦੇ ਭੋਗ ਐਤਵਾਰ ਨੂੰ 9 ਵਜੇ ਪੈ ਜਾਣਗੇ. ਬਲਵਿੰਦਰ ਸਰਾਂ ਨੂੰ ਫੋਨ ਕਰ ਸਕਦੇ ਹੋ 604 417 6299. ਸਤਿੰਦਰ ਜੀ ਛੱਡ ਗਏ ਨੇ. ਇੱਕ ਅਨੋਨਿਮਸ ਕਾਲਰ ਨੇ ਲਾਈਨ 1. ਹੈਲੋ ਜੀ. ਭਾਜੀ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜਿਹੜੇ ਵੈਸਟ ਕਹਿੰਦੇ ਆ ਕਿ ਕੁਛ ਨਹੀਂ ਹੋਇਆ, ਥੋੜਾ ਫਰਕ ਪਿਆ. ਸਰੀ ਵਿੱਚ 6 ਲੱਖ ਦਾ ਪ੍ਰਾਪਰਟੀਆਂ ਡਿੱਗੀਆਂ ਵਾ ਤੇ ਜਿਹਨਾਂ ਕੋਲ ਰੈਂਟਰ ਨੂੰ ਪੁੱਛਾਂਗੇ ਆਨਲਾਈਨ ਤਾਂ ਕਦੇ ਵੀ ਨਾ ਕਹੂਗਾ ਵੀ ਮਾਰਕੀਟ ਥੱਲੇ ਗਈ ਆ ਜਾਂ ਮਾਰਕੀਟ ਇੱਦਾਂ ਹੋ ਗਈ. ਪਰ ਜੇ ਨੋਰਮਲ ਆਪਾਂ ਮਾਰਕੀਟ 'ਚ ਬੇਚ ਕੇ ਦੇਖੀਏ ਤਾਂ ਮਾਰਕੀਟ 'ਚ ਬਹੁਤ ਜ਼ਿਆਦਾ ਫਰਕ ਪੈ ਗਿਆ ਤੇ ਹੋਰ ਵੀ ਫਰਕ ਪੈ ਰਿਹਾ ਵੀ ਆਪਾਂ ਜੀ ਪੀਐਮ ਅਸੀਂ ਇਹੀ ਕਹਿਣਾ ਚਾਹੁੰਦਾ ਜੀ. ਥੈਂਕ ਯੂ ਜੀ. I didn't hear that. ਉਹ ਬੇਸਿਕਲੀ ਇਹ ਕਹਿ ਰਹੇ ਕਹਿੰਦੇ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਫਰਕ ਪੈ ਗਿਆ. ਭਾਵੇਂ ਰੀਅਲਟਰ ਦੱਸਣ ਨਾ ਦੱਸਣ ਹਾਂਜੀ ਕਾਫੀ ਜ਼ਿਆਦਾ ਫਰਕ ਪੈ ਗਿਆ. ਤੁਸੀਂ ਸਹਿਮਤ ਹੋ ਇਹਦੇ ਨਾਲ? ਜਿੱਦਾਂ ਪ੍ਰਾਈਸਾਂ ਘਟੀਆਂ ਯੈਸ ਜ਼ਰੂਰ ਮੈਂ ਸਹਿਮਤ ਹਾਂ. ਉਹ ਕਾਫੀ ਫਰਕ ਪਿਆ ਆ. ਬਟ ਜਦੋਂ ਐਕਨੋਮਿਕਸ ਤੇ ਜਦੋਂ ਰਿਪੋਰਟਾਂ ਵੀ ਦੇਖਣੀਆਂ, ਜਦੋਂ ਆਪ ਵੀ ਦੇਖਣੇ ਕਿ ਕਿੰਨੇ ਦਾ ਵਿਕਦਾ ਸੀਗਾ ਘਰ ਪਿਛਲੇ ਸਾਲ ਜਾਂ ਫੈਬਰੂਰੀ ਜਾਂ ਜਨਵਰੀ ਦੇ ਵਿੱਚ. ਮੈਂ ਇੱਕ ਐਗਜ਼ਾਮਪਲ ਦਿੰਦਾ. ਪਿਛਲੇ ਸਾਲ ਤੋਂ ਫਰੇਜ਼ਰ ਵੈਲੀ ਦੇ ਵਿੱਚ 984,000 ਐਵਰੇਜ ਪ੍ਰਾਈਸ ਸੀਗੀ ਪਿਛਲੇ ਸਾਲ, ਪਿਛਲੇ ਅਗਸਤ. ਇਸ ਅਗਸਤ 979. ਪਰ ਇਹ ਨਹੀਂ ਗੱਬੇ ਜਦੋਂ ਅਕਤੂਬਰ ਨਵੰਬਰ ਦਸੰਬਰ ਫੈਬਰੂਰੀ ਤੱਕ ਪ੍ਰਾਈਸਾਂ ਸਪਾਈਕ ਹੋ ਗਈਆਂ ਸੀਗੀਆਂ. ਜਦੋਂ ਸਪਾਈਕ ਹੋਈਆਂ ਉਦੋਂ ਦਾ 20% ਡਿਫਰੈਂਸ ਹੋ ਗਿਆ ਆ. 22% ਕਈ ਕਹਿੰਦੇ ਆ. 22% decrease ਹੋਇਆ. ਮੈਂ ਪੂਰੀ ਸਹਿਮਤ ਹਾਂ, but that's 20%, but it's only 0.5% since last August. ਪ੍ਰਿਤਪਾਲ ਜੀ. ਹਾਂਜੀ, ਗੁੱਡ ਮਾਰਨਿੰਗ ਥਿੰਕਰ ਤੇ ਗੁੱਡ ਮਾਰਨਿੰਗ ਤੁਹਾਡੇ ਗੈਸਟ ਨੂੰ ਜੀ. ਗੁੱਡ ਮਾਰਨਿੰਗ ਜੀ. ਹਾਂਜੀ, ਮੇਰਾ ਇਹਨਾਂ ਨੂੰ ਬਹੁਤ ਮਤਲਬ ਕਿ ਇੱਕ ਪੇਚੀਦਾ ਸਵਾਲ ਹੈ. ਹੋ ਸਕਦਾ ਜਵਾਬ ਨਾ ਦੇ ਸਕਣ, ਕਿਉਂਕਿ ਜਦੋਂ ਤੁਸੀਂ ਸਟੈਟ ਡੈਟ ਨੂੰ ਦੇਖਦੇ ਹੋ 2017 ਦੇ ਵਿੱਚ ਲੋਕਾਂ ਦੇ ਸਿਰ ਤੇ ਕਰਜ਼ਾ $1.17 ਟ੍ਰਿਲੀਅਨ ਸੀ, ਜਿਹੜਾ ਕਿ ਵੱਧ ਕੇ ਹੁਣ $3.2 ਟ੍ਰਿਲੀਅਨ ਹੋ ਚੁੱਕਿਆ ਹੈ. ਔਰ ਉਸ ਤੋਂ ਬਾਅਦ 2017 ਦੇ ਵਿੱਚ ਲੈਸ ਦੈਨ $3 ਟ੍ਰਿਲੀਅਨ ਦੀ ਹਾਊਸਿੰਗ ਮਾਰਕੀਟ ਸੀਗੀ. ਹੁਣ ਜਿਹੜੀ $6.1 ਟ੍ਰਿਲੀਅਨ ਦੀ ਹੋ ਚੁੱਕੀ, ਜਿਹੜੀ ਆਲਰੇਡੀ $1 ਟ੍ਰਿਲੀਅਨ ਤੋਂ ਉੱਪਰ ਡਿਕਲਾਈਨ ਹੋ ਚੁੱਕੀ. ਲੋਕਾਂ ਦਾ $1 ਟ੍ਰਿਲੀਅਨ ਮਤਲਬ ਕਿ ਰੁੜ ਗਿਆ ਪਾਣੀ ਦੇ ਵਿੱਚ. ਔਰ ਤੁਸੀਂ ਦੂਜੀ ਹੈਰਾਨ ਹੋਵੋਗੇ G7 ਕੰਟਰੀ ਦੇ ਵਿੱਚ ਹਾਊਸਿੰਗ ਨੂੰ GDP ਦਾ ਹਿੱਸਾ 3.5 to 4% ਤੋਂ ਵੱਧ ਨਹੀਂ ਦਿੱਤਾ ਜਾਂਦਾ. ਅਮਰੀਕਾ ਦੇ ਵਿੱਚ 5.5 ਹੈਗਾ. ਔਰ ਕੈਨੇਡਾ ਦੇ ਵਿੱਚ ਹੈਰਾਨ ਹੋਵੋਗੇ ਲਾਸਟ ਈਅਰ 12.5% ਸੀਗਾ. ਔਰ 2022 ਦੇ ਪਹਿਲੇ ਕੁਆਟਰ 'ਚ 20% GDP ਡਿਪੈਂਡੈਂਟ ਔਨ ਹਾਊਸਿੰਗ ਹੋ ਗਈ. ਇਸ ਹਾਲਾਤ ਦੇ ਵਿੱਚ ਤੁਸੀਂ ਕਿਵੇਂ ਸਮਝਦੇ ਹੋ ਜਦੋਂ ਇੱਥੇ ਦੀ ਇਕੋਨਮੀ 20% ਡਿਪੈਂਡੈਂਟ ਔਨ ਹਾਊਸਿੰਗ ਹੋ ਗਈ, ਜਦੋਂ ਕਿ ਵਰਲਡ ਵਾਈਡ ਇਕਨੋਮਿਸਟ ਕਹਿੰਦੇ ਨੇ ਕਿ 3.5 to 4% ਡਿਪੈਂਡੈਂਸੀ ਤੋਂ ਵੱਧ ਨਹੀਂ ਹੋਣੀ ਚਾਹੀਦੀ. ਇਹ ਕਿਵੇਂ ਕਹਿ ਸਕਦੇ ਕਿ ਪ੍ਰਾਈਸਿੰਗ ਸਟੇਬਲ ਰਹਿ ਜਾਣਗੀਆਂ ਜੀ, ਵਾਪਸ ਆ ਜਾਣਗੀਆਂ? ਮੈਂ ਸਮਝਦਾ ਬਹੁਤ ਵੱਡੀ ਕਰੈਕਸ਼ਨ ਹੋਣੀ ਹੈ.
ਔਰ ਆਲਰੇਡੀ ਤੁਸੀਂ ਦੇਖ ਰਹੇ ਹੋ ਜਿਹੜੇ ਟਾਊਨ ਹਾਊਸ ਮਿਲੀਅਨ ਡਾਲਰ ਦੇ ਪ੍ਰੀ ਸੇਲਾਂ 'ਚ ਵਿਕੇ 999 ਦੇ ਵਿੱਚ 799 ਕੋਈ ਪੁੱਛ ਨਹੀਂ ਰਿਹਾ ਉਹਨਾਂ ਨੂੰ। ਓਕੇ, ਸੁਣਦੇ ਜੀ ਇਹਨਾਂ ਦੀ, ਦੱਸੋ। ਜੀ ਉਹਨਾਂ ਨੇ ਅੰਕੜਿਆਂ ਦੇ ਆਧਾਰ ਤੇ ਸਵਾਲ ਪੁੱਛਿਆ ਤੁਹਾਨੂੰ। No, thank you. Thank you. ਤੁਹਾਡਾ, you seem very knowledgeable. You have all the data from the G7 countries. G7 countries ਦਾ ਸਾਰਾ data ਹੈਗਾ. You know, the recommendation ਹੈਗੀ ਆ 4.5% economy ਦਾ, you know. ਨਿਰਭਰ ਕਰਨਾ ਚਾਹੀਦਾ ਹੈ ਹਾਂਜੀ. ਘਰਾਂ ਤੇ। ਹਾਂਜੀ, but ਇੱਕ ਹੋਰ ਵੀ ਗੱਲ ਸਮਝਣ ਵਾਸਤੇ ਆ, you know, the manufacturing, Canada's on natural resources. Out of the G7 countries, natural resources also out of line with the rest of the G7 countries. So the reason the real estate market is 20% is because Canada has that stable government. It has a democracy where you can flourish and you can start your businesses and go forth. The tax rates are relatively not too bad in Canada. I think they could be better. I absolutely think that they could be better. But you bring up a good point. It is 20% in the last little while, but it doesn't mean it's not going to. Canada is a very desirable place to live, and the immigration is still projected to climb drastically. And that housing, it's required. There's a shortage of housing. And even in the US, compared to the US, they didn't build for many, many years. And they're seeing areas just skyrocket. I was in Texas and Houston, Dallas, Austin, construction, full on, full speed ahead. Atlanta. So, Virji di ਗੱਲ ਸੁਣ ਕੇ, he's right. He made a very valid point. It is 20%. But you have to look at the individual demands for that place. You know, why is it 20%? Because we don't have housing. Housing chaidiya. And we're seeing a shortage of it. And the offset is, the result of it is the rental rates are too high. Demand is too much. Yes. So prices will, again, you know, be unaffordable. They will, but now we're understanding the supply side of economics. The supply needs to come online. That's one aspect of it. ਹਰਪ੍ਰੀਤ ਜੀ, ਤੁਹਾਡਾ ਕੀ ਖਿਆਲ ਹੈ? ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਮੈਂ ਸਰ, ਮੇਰਾ ਇੱਕ ਕੁਐਸਚਨ ਸੀਗਾ ਆਪਣੇ ਜਿਹੜੇ ਤੁਹਾਡੇ ਨਾਲ ਬੈਠੇ ਨੇ ਐਕਸਪਰਟ ਜੀ। ਰੀਸੈਂਟਲੀ ਲਾਈਕ ਯੂ نو ਇੰਟਰਸਟ ਰੇਟ ਉੱਪਰ ਜਾ ਰਹੇ ਨੇ, so it's really like impacting everyone. So ਜਿਹਦੀ ਐਵਰੇਜ mortgage 2500 ਸੀ, so ਆਉਣ ਵਾਲੇ time it will be 3500. And some of the banks or mortgage brokers are saying you go for fixed mortgage. So ਇਹਨਾਂ ਦਾ ਕੀ ਖਿਆਲ ਹੈ ਇਹਦੇ ਉੱਤੇ? ਦੱਸੋ ਜੀ। Meri opinion, Sirf Meri opinion, and I'm taking the data from one of the big banks, looking at and speaking with their folks. Una de bande na gal karke, they're saying rates are going to flatline next year. So there's no koi guarantee nahi hundi ਇਹਨਾਂ ਦੇ ਵਿੱਚ। So lock ਕਰ ਦੇਣੇ ਚਾਹੀਦੇ ਜਾਂ ਨਹੀਂ? What's your advice? ਮੇਰੀ advice, I can tell you what I'm doing. ਮੈਂ ਆਪਣੀ ਗੱਲ ਦੱਸ ਸਕਦਾ, I'm on a variable. I'm on a variable. It's going to flatline next year, and that's where we're at. You know, ਉਹ ਕਹਿੰਦੇ ਮੈਂ ਆਪ ਵੇਰੀਏਬਲ ਰੱਖੇ ਹੋਏ ਆ, ਤੁਸੀਂ ਸਮਝ ਸਕਦੇ ਹੋ। ਜੀ। ਹਰਦੇਵ ਜੀ, ਹੈਲੋ ਹਰਦੇਵ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਸਰ, ਮੇਰਾ ਕੁਐਸਚਨ ਇਹ ਹੈ, ਜਿਵੇਂ ਇਹ ਬਦਲ ਨਾਲ ਇੰਟਰਸਟ ਰੇਟ ਨਾਲ ਘਰਾਂ ਦੀ ਪ੍ਰਾਈਸਾਂ ਤੋਂ ਥੱਲੇ ਆ ਗਈਆਂ, ਤੇ ਇਨਫਲੇਸ਼ਨ ਨਾਲ ਜਿਹੜੇ ਤੇਲ ਦੇ ਪ੍ਰਾਈਸ ਆ ਤੇ ਜਿਹੜੀ ਬੇਸਿਕ ਨੀਡ ਆ ਉਹ ਥੱਲੇ ਆਉਣਗੀ ਇਹਨਾਂ ਨਾਲ? ਇੰਟਰਸਟਿੰਗ ਕੁਐਸਚਨ ਕੀ ਸੀਗਾ ਵੀਰ? ਜਿਹੜੇ ਤੇਲ ਦੇ ਪ੍ਰਾਈਸ ਤੇ ਜਿਹੜੀ ਬੇਸਿਕ ਨੀਡ ਆ ਉਹ ਥੱਲੇ। ਮੈਂ ਸਮਝ ਗਿਆ ਜੀ ਤੁਹਾਡਾ ਸਵਾਲ। ਉਹਨਾਂ ਤੁਹਾਡੀ ਪੂਰੀ ਆਵਾਜ਼ ਕਲੀਅਰ ਨਹੀਂ ਹੈ। ਉਹ ਕਹਿੰਦੇ ਕਿ ਇਸ ਕਰਕੇ ਜਿਹੜੀ ਇਨਫਲੇਸ਼ਨ ਨੂੰ ਕੰਟਰੋਲ ਕਰ ਰਹੇ ਨੇ, ਉਹਦੇ ਨਾਲ ਘਰਾਂ ਦੀਆਂ ਕੀਮਤਾਂ ਤਾਂ ਥੱਲੇ ਆ ਗਈਆਂ, ਪਰ ਕੀ ਤੇਲ ਦੀਆਂ ਤੇ ਹੋਰ ਜਿਹੜੀਆਂ ਮਹਿੰਗੀਆਂ ਹੋ ਰਹੀਆਂ ਚੀਜ਼ਾਂ ਉਹ ਵੀ ਥੱਲੇ ਆਉਣਗੀਆਂ ਇਸ ਦੇ ਨਾਲ? Okay, so very good question actually. ਹੁਣ ਜਿਹੜਾ 1% ਅਚਾਨਕ
ਇਨਕਰੀਜ਼ ਕਰ ਦਿੱਤਾ ਸੀਗਾ ਬੈਂਕ ਆਫ ਕੈਨੇਡਾ ਨੇ। ਸਾਰੇ ਕਹਿੰਦੇ ਓ ਮਾਈ ਗੁੱਡਨੈਸ, ਉਹ ਜ਼ਿਆਦਾ ਹੀ ਕਰ ਦਿੱਤਾ, ਇਹ ਤਾਂ ਗਲਤ ਹੀ ਕਰਦੇ ਆ। ਉਹਨਾਂ ਦਾ ਮਤਲਬ ਇਹਦੇ ਵਿੱਚ ਇਹ ਸੀਗਾ, ਮੈਂ ਐਗਜ਼ਾਮਪਲ ਦਿੰਦਾ, ਜੇ ਬੈਂਡ-ਏਡ ਲਾਈਓ ਆ ਸਕਿਨ 'ਤੇ, ਜੇ ਹੌਲੀ ਹੌਲੀ ਲਾਓ ਉਹ ਦਰਦ ਹੌਲੀ ਹੌਲੀ ਬਹੁਤ ਲੰਮੀ ਦੇਰ ਲੱਗਦੀ ਆ। ਜੋ ਇੱਕਦਮ ਲਾ ਦੋ, ਜਦੋਂ ਇੱਕਦਮ ਉਹਦੇ ਬੈਂਡ-ਏਡ ਲਾ ਦੋ, ਦੁਖਦਾ ਤਾਂ ਹੈਗਾ ਪਰ ਯੂ ਨੋ ਇਟਸ ਓਵਰ। ਸੋ ਉਹਨਾਂ ਦਾ ਇਰਾਦਾ ਹੈਗਾ ਸੀਗਾ ਵੀ ਇਹਨੂੰ ਸਲੋ ਨਾ ਬਹੁਤਾ ਚਿਰ ਕਰੋ, ਅਗਲੇ ਸਾਲ ਦੇ ਵਿੱਚ ਵੀ ਸਾਰਿਆਂ ਨੂੰ ਆਹੀ ਦੁਖੀ ਤਕਲੀਫ ਹੋਈ ਜਾਵੇ। get the inflation under control. Now ਵੀਰ ਜੀ ਦੀ ਗੱਲ, ਭਾਜੀ ਉਹਨਾਂ ਦੀ ਗੱਲ, ਜਿਹੜਾ question ਸੀਗਾ, the core inflation doesn't include energy prices or shelter. ਅੱਛਾ। So ਜਿਹੜਾ CPI, Consumer Price Index, ਉਹਦੇ ਵਿੱਚ the basket of goods, ਜਿਹੜੀਆਂ basic ਆ, they're still not under control. But energy prices, the fuel prices did come down from where they were. ਥੋੜ੍ਹਾ ਫਰਕ ਤਾਂ ਪਿਆ। ਥੋੜ੍ਹਾ ਫਰਕ ਪਿਆ। ਨਾਲੇ I guess the next thing we need to understand is that the fuel prices affect the food prices and every other price because the delivery of goods. So it's all intertwined. It's quite complex, but basically the fuel prices are under control. Now this next drop that the Bank of Canada is possibly going to do within this year, they're hoping to get control of the core. Core inflation. ਆਪਾਂ ਹੋਰ ਲੈ ਲਈਏ। ਮੈਨੀ ਜੀ। ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂਜੀ, ਰੀਜ਼ਨ ਇਹ ਆ ਵੀ ਜਿਹੜੇ ਹਿਸਾਬ ਦੇ ਨਾਲ ਇਹ ਜਿਹੜੇ ਤੁਹਾਡੇ ਸਪੈਸ਼ਲਿਸਟ ਜੋ ਵੀ ਆਏ ਹੋਏ ਆ ਇਹ ਦੱਸ ਰਹੇ ਆ, ਮੈਨੂੰ ਉਸ ਹਿਸਾਬ ਦੇ ਨਾਲ ਗੱਲ ਜੱਚਦੀ ਨਹੀਂ। ਠੀਕ ਹੈ, ਰੀਜ਼ਨ ਇਹ ਹੈਗਾ ਵੀ ਜੇ ਕਹਿੰਦੇ ਵੀ ਘਰਾਂ ਦੀਆਂ ਪ੍ਰਾਈਸਾਂ ਥੱਲੇ ਚੱਲ ਗਈਆਂ, ਜਿਹੜਾ ਮੀਡੀਅਮ ਕੈਟੇਗਰੀ ਦਾ ਵਾਇਰ ਹੈ ਉਹ ਤਾਂ ਖਰੀਦ ਹੀ ਨਹੀਂ ਸਕਦਾ। ਕਿਉਂ ਨਹੀਂ ਖਰੀਦ ਸਕਦਾ? ਜੇ ਹੁਣ ਪ੍ਰਾਈਸਾਂ ਥੱਲੇ ਗਈਆਂ ਤਾਂ ਇੰਟਰਸਟ ਉੱਪਰ ਚਲਾ ਗਿਆ, ਚਾਹੇ ਬੈਂਕ ਨੂੰ ਦੇ ਦਿਓ ਚਾਹੇ ਸੈਲਰ ਨੂੰ ਦੇ ਦਿਓ, ਗੱਲ ਤਾਂ ਬਰਾਬਰ ਹੀ ਆਈ ਜਾਂਦੀ ਆ। ਬਾਕੀ ਜਿਹੜੀਆਂ ਪ੍ਰਾਈਸਾਂ ਇਹ ਕਹਿੰਦੇ ਆ ਵੀ ਥੱਲੇ ਜਾ ਹੀ ਨਹੀਂ ਸਕਦੀਆਂ, ਇਹਦੀਆਂ ਜਿਹੜੀਆਂ ਇੱਕ ਇਕੱਲੇ ਤੇਲ ਦੀ ਪ੍ਰਾਈਸ ਥੱਲੇ ਹੁੰਦੀ ਆ, ਜਿਹੜੀ ਮੂਲੀ ਦੀ ਪ੍ਰਾਈਸ ਚੜ੍ਹ ਗਈ, ਜਿਹੜੀ ਤੁਹਾਡੇ ਗੰਢੇ ਦੀ ਪ੍ਰਾਈਸ ਚੜ੍ਹ ਗਈ, ਜਿਹੜੀ ਹਾਲਾਂ ਦੀ ਚੜ੍ਹ ਗਈ, ਰੈਸਟੋਰੈਂਟਾਂ ਦੀ ਚੜ੍ਹ ਗਈ, ਉਹ ਤਾਂ ਕਦੇ ਮੁੜ ਕੇ ਥੱਲੇ ਜਾਂਦੀ ਨਹੀਂ, ਉਹ ਤਾਂ ਪ੍ਰਾਈਸ ਉਦੋਂ ਵੀ ਤਾਂ ਹਾਈਕ ਕਰੀ ਜਾਂਦੇ ਆ। ਇਹ ਇਕਨੋਮਿਕਸ ਵਰਕ ਨਹੀਂ ਕਰਦੀ। ਬਾਕੀ ਤੁਸੀਂ ਸੁਰਿੰਦਰਪਾਲ ਸਿੰਘ ਨੂੰ ਲੈ ਕੇ ਆਉਂਦੇ ਆ, ਉਹ ਸਾਨੂੰ ਦੱਸਦੇ ਆ ਵੀ ਨਹੀਂ ਜੀ ਮੁੜ ਕੇ ਹਜੇ ਨਹੀਂ ਆਉਣੀ ਪ੍ਰਾਈਸ, ਅਜੇ ਨਹੀਂ ਆ ਸਕਦੀ, ਅਜੇ ਲੱਗ ਜਾਣੇ 2 ਸਾਲ। ਓਵਰਨਾਈਟ ਇਨਫਲੇਸ਼ਨ ਕਿੱਦਾਂ ਓਵਰ ਹੋ ਜੂਗੀ? ਇਹ ਜਿਹੜਾ ਰੀਅਲ estate ਦਾ ਸੈਕਟਰ ਆ ਨਾ, ਇਹ ਜਿੰਨੇ ਵੀ ਰੀਅਲ estate ਵਾਲੇ ਜਾਂ ਜਿਹੜੇ ਸਟੇਕ ਹੋਲਡਰ ਬੰਦੇ ਆ, ਇਹ ਲੋਕਾਂ ਨੂੰ ਉਕਸਾਉਂਦੇ ਆ, ਹਮੇਸ਼ਾ ਉਕਸਾਉਂਦੇ ਆ ਬਈ ਨਹੀਂ ਜੀ ਏਦਾਂ ਨਹੀਂ। ਉਹ ਭੋਲੇ ਲੋਕ ਆ, ਦੋਖ ਕੇ ਉੱਧਰ ਨੂੰ ਹੋ ਜਾਂਦੇ ਆ। ਮਾਰਕੀਟ ਪਤਾ ਸਾਨੂੰ, ਪਰ ਮਾਰਕੀਟ ਅਜੇ ਥੱਲੇ ਨਹੀਂ ਹੋਈ। ਜੇ ਆਪਾਂ ਕਹਿ ਦਈਏ ਵੀ ਪ੍ਰਾਈਸਾਂ ਥੱਲੇ ਹੋਈਆਂ, ਪ੍ਰਾਈਸ ਉਹ ਥੱਲੇ ਹੋਈ ਆ ਜਿਹੜੀ ਇਹਨਾਂ ਨੇ ਓਵਰਨਾਈਟ ਵਧਾਈ ਸੀ। ਥੈਂਕ ਯੂ ਭੈਣ ਜੀ, ਥੈਂਕ ਯੂ ਵੈਰੀ ਮਚ। ਭੈਣ ਹੁਣ ਇਹਨਾਂ ਦੀ ਗੱਲ ਸਹੀ ਕੀਤੀ ਆ। ਉਹੀ ਗੱਲ ਮੈਂ ਪ੍ਰੀਵੀਅਸ ਕਾਲਰ ਵਾਸਤੇ ਕਰਦਾ ਸੀਗਾ, ਤੇਲ ਦੀਆਂ ਪ੍ਰਾਈਸਾਂ, ਆਲ ਦੀ ਐਨਰਜੀ prices did go down, but the core inflation did not. ਜਿੱਦਾਂ ਕਹਿੰਦੇ ਗੰਢਿਆਂ ਦੀ ਤਾਂ ਵਿਆਜ ਹੋਰ clothes, ਜਿਹਨੂੰ ਤੁਸੀਂ core inflation core inflation ਥੱਲੇ ਨਹੀਂ ਆ ਰਹੀ। 1 ਸਾਲ ਲੱਗੂਗਾ। Just to clarify, ਮੈਂ ਉਹਨਾਂ ਦੇ ਨਾਲ ਵੀ ਭੈਣ ਉਹਨਾਂ ਦੇ ਵੀ ਸਹਿਮਤ ਹਾਂ। She's right on a couple of things. ਦੂਸਰੀਆਂ 2 ਗੱਲਾਂ maybe not, I disagree, but so what needs to be said here is that I'm not promoting going out and just buying and bringing a flurry of activity back. ਤੁਸੀਂ ਇੱਦਾਂ ਸਮਝੋ, ਜਿਨ੍ਹਾਂ ਤੇ ਲੈ ਹੁੰਦਾ, ਜਿਹੜੇ ਅਫੋਰਡ ਕਰ ਸਕਦੇ ਆ payments at the current rates, I would buy it if it's your primary residence. Because ਉਹਨਾਂ ਦੀ ਗੱਲ ਇਹ ਵੀ ਸਹੀ ਆ, prices ਥੱਲੇ ਆ ਗਈਆਂ, ਉਧਰੋਂ interest rates ਉੱਤੇ ਹੋ ਗਈਆਂ। Very true. ਉਹ ਕੁਆਲੀਫਾਈ ਨਹੀਂ ਕਰ ਰਹੇ ਲੋਕ। That's right, but ਜਿਹੜੇ qualify ਕਰਦੇ ਆ, the prices are down. Yeah, they've stabilized. So that's right. ਆਪਾਂ ਇੱਕ ਕਾਲਰ ਹੋਰ ਲੈ ਸਕਦੇ ਹਾਂ। ਲਾਲਜੋਤ ਸਿੰਘ ਜੀ। ਜੀ ਮਾਨਯੋਗ ਹੋਸਟ ਤੇ ਆਪ ਜੀ ਦੇ ਮਹਿਮਾਨ ਨੂੰ ਜੀ ਤੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਆਪ ਜੀ ਨੂੰ ਵੀ ਸਤਿ ਸ੍ਰੀ ਅਕਾਲ ਜੀ। ਜੀ ਮੈਂ ਅਨੰਦ ਕਰ ਰਿਹਾ ਸੀਗਾ
ਮਿਸਟਰ ਥਿੰਦ ਜੀ ਕਿ 2000 ਦੇ ਵਿੱਚ ਇੰਟਰਸਟ ਰੇਟ ਸੀਗਾ 6%, 5-6 ਦੇ ਕੋਲ। ਉਦੋਂ ਘਰਾਂ ਦੀਆਂ ਪ੍ਰਾਈਸਾਂ ਐਵਰੇਜ ਸਰੀ 'ਚ $1,00,000 ਸੀਗੇ, 1,00,000 1.5 ਲੱਖ, ਤੇ ਰਿਚਮੌਂਡ ਦੇ ਵਿੱਚ ਪੁਰਾਣੇ ਘਰ ਦੀ ਪ੍ਰਾਈਸ 2-2.5 ਲੱਖ, ਵੱਧ ਤੋਂ ਵੱਧ 3 ਲੱਖ। ਉਦੋਂ ਐਨਰਜੀ ਦੀ ਪ੍ਰਾਈਸ ਜਿਹੜੀ ਸੀਗੀ ਡਾਲਰ ਤੋਂ ਥੱਲੇ, ਮਤਲਬ ਕਿ 75 ਸੈਂਟ, 70 ਸੈਂਟ, 65 ਸੈਂਟ, 40 ਸੈਂਟ ਫੂਡ ਦੀ ਪ੍ਰਾਈਸ ਥੱਲੇ। ਹੁਣ ਕੀ ਹੋ ਗਿਆ ਕਿ ਇੰਟਰਸਟ ਰੇਟ ਵੀ ਉਸੇ ਹਿਸਾਬ ਨਾਲ ਉੱਥੇ ਚੱਲ ਗਿਆ, ਐਨਰਜੀ ਦੀ ਪ੍ਰਾਈਸ ਉਦੋਂ 3 ਤੋਂ 4 ਹੋ ਗਈ, ਫੂਡ ਦੀ ਪ੍ਰਾਈਸ ਤਾਂ ਚੜ੍ਹ ਗਈ, ਰੋਜ਼ਮਰਾ ਜ਼ਿੰਦਗੀ ਚੀਜ਼ਾਂ ਵਿੱਚ ਚੜ੍ਹ ਗਈ। ਹੁਣ ਕਿਹੜਾ ਕੋਈ ਦੇ ਫਿਰ ਗਿਆ ਵਾ ਕਿ ਇਹ ਜਿਹੜਾ ਇਹਨਾਂ ਨੂੰ ਇਹ ਕਰਨਾ ਪਿਆ ਕਿ ਰੈਸਟੋਰੈਂਟ ਵਾਲਾ ਕਹਿੰਦਾ ਮੇਰਾ ਕੱਖ ਨਹੀਂ ਬਣਦਾ, ਟਰੱਕਾਂ ਵਾਲਾ ਕਹਿੰਦਾ ਮੇਰਾ ਕੱਖ ਨਹੀਂ ਬਣਦਾ, ਦੂਆ ਕਹਿੰਦਾ ਘਰਾਂ ਵਾਲਾ ਕਹਿੰਦਾ ਮੇਰਾ ਕੱਖ ਨਹੀਂ ਬਣਦਾ, ਤੇ ਬਣੂ ਫਿਰ ਕਿਹਦਾ? ਮਤਲਬ ਕਿ ਇਹ ਇਨਫਲੇਸ਼ਨ ਜਿਹੜੀ ਹੈ ਨਾ, ਜਾਂ ਹੁਣ ਯੂਨਾਈਟਿਡ ਸਟੇਟ ਦੇ ਵਿੱਚ ਵੀ ਥੋੜ੍ਹੀ ਜਿਹੀ ਥੱਲੇ ਆਈ ਆ 8.3, ਤੇ ਹੁਣ ਕਹਿੰਦੇ ਕੈਨੇਡਾ ਦੇ ਵਿੱਚ ਇਹ ਇਨਫਲੇਸ਼ਨ ਪੈਦਾ ਇਹ ਮੁਲਕਾਂ ਦੇ ਵਿੱਚ ਆਪ ਹੀ ਕਰਦੇ। ਜਿਹੜਾ ਕੈਨੇਡਾ ਦਾ ਗਵਰਨਰ ਵਾ ਉਹਨੇ, ਜੇ ਉਹ ਸਿਆਣਾ, ਅਸੀਂ ਕਹਿੰਦੇ ਵੀ ਬੜੇ ਸਿਆਣੇ ਲੋਕ ਆ ਇਹ, ਉਹ ਚੌਧਿਆਂ ਦੇ ਉੱਤੇ, ਇਹਨਾਂ ਨੂੰ ਪਤਾ ਹੋਣਾ ਚਾਹੀਦਾ ਸੀਗਾ ਕਿ ਜਾਂ ਗਵਰਨਮੈਂਟ ਆਫ ਕੈਨੇਡਾ ਨੂੰ ਅਸੀਂ ਪੈਸੇ ਦਾ ਛੱਟਾ ਦੇ ਰਹੇ ਹਾਂ, ਉਹ ਗਵਰਨਰ ਨੂੰ ਪਤਾ ਸੀਗਾ ਕਿ ਇੱਕ ਇੰਟਰਸਟ ਰੇਟ 1% ਤੇ ਲਿਆ ਕੇ, ਪੌਣੇ ਤੇ ਲਿਆ ਕੇ ਲੋਕਾਂ ਨੂੰ ਅਸੀਂ ਪੈਸੇ ਛੱਟਿਆਂ ਨੂੰ ਵੰਡ ਰਹੇ ਹਾਂ, ਤੇ ਜਿਹੜੀ ਦੂਜੀ ਇਨਫਲੇਸ਼ਨ ਤਾਂ ਨੂੰ ਜਾਰੀ ਹੈ। ਤੇ ਇਹ ਸਿਆਣੇ ਕਿੱਥੋਂ ਆ? ਇਹ ਦੂਜਾ ਮੈਂ ਕਹਿੰਦਾ ਆਮ ਲੋਕ ਸਿਆਣਾ ਵਾ ਜਿਹੜਾ ਚਾਦਰ ਦੇਖ ਕੇ ਪੈਰ ਪਸਾਰਦਾ ਵਾ। ਮੈਂ ਭਾਈ ਸਾਹਿਬ ਤੋਂ ਪੁੱਛਣਾ, ਇਹ ਸਪੈਸ਼ਲਿਸਟ ਆ, ਮੈਂ ਤਾਂ ਇੱਕ ਬੰਦਾ ਉਸ ਤਰ੍ਹਾਂ ਦਾ ਅਨਪੜ੍ਹ ਵਾ, ਮੈਨੂੰ ਕੋਈ ਅਕਲ ਕੋਈ ਏਦਾਂ ਦੀ ਹੈ ਨਹੀਂ ਜਾਂ ਪੈਸੇ ਬਾਰੇ ਇਹ ਦੱਸਣ। ਉਦੋਂ ਕਿਹੜੀ ਖੁਦਾਈ ਸੀ ਤੇ ਅੱਜ ਕਿਹੜੀ ਖੁਦਾਈ ਆ ਗਈ, ਇੰਨਾ ਕੁਛ ਤਾਂ ਚੱਕਿਆ ਗਿਆ। ਇਹ ਗਵਰਨਮੈਂਟ ਦੇ ਕਈ ਡਿਸੀਜਨ ਨੇ, ਜਿਸ ਤਰ੍ਹਾਂ ਸੁਧਾਰ ਨੇ ਕਿਹਾ ਕਿ ਜਿਹੜੇ ਮੂਰਖਤਾ ਭਰੇ ਫੈਸਲੇ ਸੀ ਪੋਲੀਟੀਕਲ ਬੰਦਿਆਂ ਦੇ, ਜਿਨ੍ਹਾਂ ਕਰਕੇ ਸ਼ਾਇਦ ਇਸ ਇਨਫਲੇਸ਼ਨ ਦੇ ਜਾਂ ਇਸ ਆਪਾਂ ਦੌਰ 'ਚ ਫਸ ਗਏ ਹਾਂ। ਤੁਹਾਡਾ ਕੀ ਖਿਆਲ ਹੈ ਇਹਦੇ ਬਾਰੇ? ਦੇਖੋ ਜੀ, ਕੱਲਾ ਇਨਫਲੇਸ਼ਨ ਦੋ ਤਿੰਨ ਗੱਲਾਂ ਦੇ ਨਾਲ ਨਹੀਂ ਅਫੈਕਟ ਹੁੰਦਾ ਜਾਂ ਕ੍ਰੀਏਟ ਹੁੰਦਾ। ਉਦੋਂ ਇਨਫਲੇਸ਼ਨ ਵੀ ਨਹੀਂ ਸੀਗਾ 2006, ਇਟ ਵਾਜ਼ 6%। ਵੀਰ ਹੁਣੀ ਗੱਲ ਕਰਦੇ ਆ, 1-2 ਲੱਖ ਦੇ ਘਰ ਵਿਕ ਜਾਂਦੇ ਸੀਗੇ, ਹੈ ਨਾ? ਠੀਕ ਆ। ਉਦੋਂ ਹੋਰ ਡਿਮਾਂਡ ਵੀ ਉਨਾ ਹੈ ਨਹੀਂ ਸੀਗਾ, ਇਮੀਗ੍ਰੇਸ਼ਨ, ਕਿੰਨੇ ਸਾਰੇ ਫੈਕਟਰ ਡਿਪੈਂਡ ਕਰਦੇ ਆ। ਹੁਣ ਐਟ ਦਿਸ ਸਿਚੁਏਸ਼ਨ ਦੇ ਵਿੱਚ ਮਨੀ ਸਪਲਾਈ ਕਾਫੀ ਜ਼ਿਆਦਾ ਇਨਕਰੀਜ਼ ਹੋ ਗਈ ਸੀਗੀ, ਕਿਉਂਕਿ ਉਹਨਾਂ ਨੇ ਇੰਟਰਸਟ ਰੇਟ ਬਹੁਤ ਥੱਲੇ ਕਰਤੇ ਸੀ। ਇੰਟਰਸਟ ਰੇਟ ਤਾਂ ਇਕੋਨਮੀ ਜਨਰੇਟ ਕਰਨ ਨੂੰ ਟੂ ਸਟਿਮੂਲੇਟ ਦੀ ਇਕੋਨਮੀ। ਸੋ ਜਦੋਂ ਇੰਟਰਸਟ ਰੇਟ ਲੋ ਹੁੰਦਾ, ਆਮ ਬੰਦਾ ਕਹਿੰਦਾ ਬੈਂਕ ਅਕਾਊਂਟ ਦੇ ਵਿੱਚ ਘੱਟ ਰੱਖਦੇ ਆ, ਕਿਤੇ ਇਨਵੈਸਟ ਕਰ ਲੈਂਦੇ ਆ। ਉਹ ਇਨਵੈਸਟਮੈਂਟ ਡਰਾਈਵਸ ਦੀ ਇਕੋਨਮੀ। ਕਹਿੰਦੇ ਕੋਈ ਦੁਕਾਨ ਖੋਲ ਲੈਂਦੇ ਆ, ਕਿਤੇ ਹੋਰ ਕਿਸੇ ਦੇ ਦਿੰਦੇ ਆ, ਨਵਾਂ ਟਰੱਕ ਪਾ ਲੈਂਦੇ ਆ। ਯੈਸ, ਨਵਾਂ ਟਰੱਕ ਪਾ ਲੈਂਦੇ ਆ। ਉਹ ਡਿਮਾਂਡ ਟਰੱਕਾਂ ਦਾ, ਉਹ ਟਰੱਕਾਂ ਦੀ ਇਕੋਨਮੀ ਵੱਧ ਜਾਂਦੀ ਆ। ਸੋ ਇੱਕ ਚੀਜ਼ ਨਹੀਂ, there's not one or two, but in this particular situation, ਬਹੁਤ ripe ਸੀਗਾ time। ਇੱਕ ਤਾਂ interest rates very low ਸੀਗੀਆਂ, ਇੱਕ money supply ਛੇਤੀ increase ਹੋ ਗਈ। During the pandemic, there was a lot of money given out. By the government. Yes. That's one issue, but it was required too for certain people to sustain and hold on to their homes. And yes, to feed their families. So it was the perfect storm for this to happen. ਗੋਪਾਲ ਜੀ, ਮੇਰੇ ਕੋਲ ਸਮਾਂ ਥੋੜਾ ਹੁਣ ਬਹੁਤ, ਅਖੀਰ 'ਚ ਕੀ ਕਹਿਣਾ ਚਾਹੋਗੇ? ਅਖੀਰ ਦੇ ਵਿੱਚ 2-3 ਗੱਲਾਂ ਆ। ਦੇਖੋ, ਮੈਂ ਐਵੇਂ ਉੱਦਾਂ ਹੀ ਪੰਪ ਅਪ ਵੀ ਨਹੀਂ ਸਾਰਿਆਂ ਨੂੰ ਕਰਦਾ, ਤੇ ਸਾਰੇ ਜਾਣੇ ਨੱਠ ਕੇ ਘਰ ਜਾ ਕੇ ਲੈ ਲਓ ਜਿੱਦਾਂ ਭੈਣ ਹੋਣੀਆਂ ਤੇ ਦੱਸ ਕੇ ਹਟਿਆ, ਇੱਦਾਂ ਦੀਆਂ ਗੱਲਾਂ ਤਾਂ ਹੈ ਨਹੀਂ। ਪਰ ਜੇ ਤਾਂ ਤੁਹਾਡੇ ਕੋਲੋਂ ਅਫੋਰਡ ਹੁੰਦਾ, ਉਹ ਗੱਲ 1 ਮਿੰਟ ਦੇ ਵਿੱਚ ਕਰਦਾ। ਇੰਟਰਸਟ ਰੇਟਸ ਅਗਲੇ ਸਾਲ ਫਲੈਟ ਲਾਈਨ ਹੋਣੀਆਂ ਚਾਹੀਦੀਆਂ। There shouldn't be major drastic changes. And ਸਾਰੀ ਐਕਟੀਵਿਟੀ ਅਗਲੇ ਸਾਲ ਵੀ ਡਿਪੈਂਡ ਕਰਨੀ ਆ ਕਿੰਨਾ ਸਪਲਾਈ ਆਨਲਾਈਨ ਆਉਂਦਾ, ਕਿੰਨਾ ਇਨਵੈਂਟੋਰੀ ਆ ਜਾਂਦਾ। ਤੀਸਰੀ ਗੱਲ ਆ, ਆਮ ਬੰਦਾ ਸਮਝਦਾ ਨਹੀਂ ਪਈ ਨਵਾਂ ਕੰਸਟਰਕਸ਼ਨ ਵੀ ਆ ਜਾਣਾ। So that's going to increase supply too. So ਮੇਰੀ ਓਪੀਨੀਅਨ ਹੈ, ਜੇ ਤੁਸੀਂ ਕੁਆਲੀਫਾਈ ਕਰਦੇ ਆ ਤਾਂ ਤੁਹਾਨੂੰ ਛੱਤ ਦੀ ਲੋੜ ਆ। Take some steps. ਪਰ ਤੁਹਾਨੂੰ ਲੱਗਦਾ ਕਿ ਅਗਲੀ ਸਪਰਿੰਗ ਦੇ ਵਿੱਚ ਸੰਭਾਵਨਾਵਾਂ ਨੇ ਕਿ ਫਿਰ ਤੋਂ ਮਾਰਕੀਟ ਜਿਹੜੀ ਉਹ ਠੀਕ ਹੋਣੀ ਸ਼ੁਰੂ ਹੋ ਜਾਏਗੀ?
ਜਦੋਂ ਮਾਰਕੀਟ ਠੀਕ ਹੁੰਦੀ ਹੈ, ਮਾਰਕੀਟਸ ਦੇ ਵਿੱਚ ਐਕਨੋਮਿਕਸ ਦੇ ਵਿੱਚ ਸਿੰਪਲ ਗੱਲ ਹੈ, ਸਪਲਾਈ ਐਂਡ ਡਿਮਾਂਡ। ਜੇ ਸਪਰਿੰਗ ਦੇ ਵਿੱਚ ਡਿਮਾਂਡ ਵੀ ਜ਼ਿਆਦਾ ਆ ਜਾਣਾ, ਜੇ ਸਪਲਾਈ ਵੀ ਆ ਗਈ, ਉਹ ਜਿਹੜੇ ਸਾਈਡਲਾਈਨ 'ਤੇ ਬੈਠੇ ਉਹਨੀ ਵੀ ਵਿੱਚ ਮਾਰਕੀਟ 'ਤੇ ਆ ਜਾਣਾ, ਕੰਪੀਟੀਸ਼ਨ ਹੁੰਦੀ ਆ, ਹੈ ਨਾ। ਸੋ ਇਸ ਕਰਕੇ ਹਾਲੇ ਤੁਹਾਨੂੰ ਲੱਗਦਾ ਨਹੀਂ ਕਿ ਇੱਕਦਮ ਈਜ਼ ਆਊਟ ਹੋ ਜਾਣਗੇ ਘਰ, ਜਿਵੇਂ ਅਸੀਂ ਉਮੀਦ ਰੱਖਦੇ ਹਾਂ ਕਿ ਯਕਦਮ ਇਹਨਾਂ ਦੀ ਪ੍ਰਾਈਸਿਸ ਥੱਲੇ ਆ ਜਾਣ? No, drastic drops are not in my opinion. I don't forecast those at all. ਬਹੁਤ ਮਿਹਰਬਾਨੀ ਜੀ ਤੁਹਾਡੀ, ਸ਼ੁਕਰੀਆ। Thank you, Jim.